ਮੰਮੀ ਸਬਜ਼ੀ ਕੱਲ੍ਹ ਬਣਾਈ ਆ? ਆਲੂ ਮੇਥੀ। ਕੱਲ੍ਹ ਤਾਂ ਆਲੂ ਬਣਾਏ ਸੀ ਅਜੇ, ਫਿਰ ਅੱਜ ਆਲੂ। ਕੱਲ੍ਹ ਆਲੂ ਮਟਰ ਸੀ, ਪਰਸੋਂ ਵੀ ਆਲੂ ਹੀ ਸੀਗੇ, ਪਰਸੋਂ ਆਲੂ ਗੋਭੀ ਸੀ, ਸਾਰਾ ਹਫ਼ਤਾ ਉਦੋਂ ਪਹਿਲਾਂ ਵੀ ਆਲੂ ਸੀਗੇ, ਆਲੂ ਛੋਲੇ ਸੀ, ਪਰ ਸੀਗੇ ਤਾਂ ਆਲੂ ਹੀ ਨਾ, ਹਰ ਇੱਕ ਆਲੂ ਥੁੰਨ ਦਿੰਦੇ ਹੋ, ਲੈ ਰੋਜ਼ ਹੀ ਆਲੂ ਛੋਲਾ, ਕੋਈ ਹੋਰ ਧਰ ਲਿਆ ਕਰੋ ਕੁਛ ਇੱਥੇ ਨਾ। ਹੋਰ ਤੈਨੂੰ ਆਪਦਾ ਕਾਲਜਾ ਵੱਟ ਕੇ ਧਰਦਾ, ਲੋਕਾਂ ਦੇ ਘਰ ਪਤਾ ਨੀ ਕਿੰਨੀਆਂ ਸਬਜ਼ੀਆਂ ਧਰਦੇ ਨੇ, ਸਾਡੇ ਸਾਲਾ 24 ਘੰਟੇ ਆਲੂ, ਜਾਂ ਪੁੱਛੋ ਫੋਨ ਕਰ ਕੀ ਆਲੂ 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 ਨਾ ਹੋ ਗਿਆ, ਸਾਰੀਆਂ ਸਬਜ਼ੀਆਂ ਦਾ ਹੀ ਭਾਈ ਆ, ਸਾਰੀਆਂ 'ਚ ਤਾਂ ਪੈਂਦਾ ਆਲੂ, ਫਿਰ ਜ਼ਰੂਰੀ ਹੈ ਵੀ ਸਾਲਾ ਪਾਉਣਾ ਹੀ ਆਲੂ, ਕੁਛ ਮੀਟ ਪਾ ਲਓ ਉਹਦੇ ਵਿੱਚ, ਕੁਛ ਹੋਰ ਪਾ ਲਓ, ਕੁਛ ਚੱਕ ਕੇਲੇ ਪਾ ਲਓ, ਕੁਛ ਪਾ ਲਓ ਉਹਦੇ ਵਿੱਚ, ਹੋਰ ਨਾ ਪਾ ਲਈਏ, ਆਲੂ ਹੀ ਪਾਉਣਾ, ਕੇਲੇ ਪਾਉਣਾ, ਚਾਟ ਮਸਾਲਾ ਬਣਾਉਣਾ, ਨਾ ਥੋੜਾ ਘਰੇ ਸਲਾਦ ਹੁੰਦਾ ਕਦੇ ਕੁਛ ਹੁੰਦਾ, ਨਾ ਫਰਿੱਜ ਖਾਲੀ ਪਈ ਆ, ਮੈਂ ਤਾਂ ਗੰਢੇ ਖਾਣ ਲੱਗਿਆ। ਬਸ ਕਰ, ਗੰਢਾ ਸਸਤਾ ਨਹੀਂ ਹੈਗਾ, ਜੈ ਵੱਡੇ ਤੇ 150 ਨੂੰ ਕਿਲੋ ਆ, 5 ਗੱਠੇ ਚੜਦੇ ਆ, ਲੱਗਿਆ ਗੱਠਿਆਂ ਨੂੰ ਹੱਥ ਪਾਉਣ, ਪਰ ਕਰਨੇ ਕੀ ਨੇ ਤੇ ਵਿਹਲੇ ਪਏ ਨੇ, ਕਾਫੀ ਚੜਦੇ ਮੇਰੀ ਨਿਗਾਹ ਨਾ ਤੇ ਆ, ਤੇਰੀ ਨਿਗਾਹ ਤਾਂ ਸਾਰੇ ਕਰ ਸਕਦੇ ਆ, ਤੜਕਾ ਕਰਦਾ ਲਾਊ ਮੈਂ, ਹੁਣ ਤੂੰ ਸਲਾਦ ਭਾਲਦਾ ਗੱਠੇ ਦਾ, ਮੈਨੂੰ ਤੇਰਾ ਬਾਪ ਬਣੂਗਾ, ਮੈਂ ਤਾਂ ਇਸੇ ਕਾਸੇ ਜੋਗੀ ਰਹਿ ਗਈ, ਖਾਰੀ ਵਾਲਾ ਮੇਰਾ ਝਗੜਾ ਨਹੀਂ ਕਰਿਆ ਹੋਇਆ ਵੀ ਜਿਹੜਾ ਤੁਹਾਨੂੰ ਪਿਆਜ਼ ਦੇ ਜੂਗਾ ਮੁੱਲ, ਮੈਂ ਨਹੀਂ ਆਲੂ ਖਾਣੇ ਹੈਗੇ, ਮੈਂ ਤਾਂ ਲਿਆ ਕੇ ਦਾਲ ਕਿਸੇ ਗੁਆਂਢੀ ਨੇ ਪੁੱਛਣਾ ਉਹਨੇ ਕੀ ਧਰਿਆ, ਮੇਰੇ ਤੋਂ ਨਹੀਂ ਮਖਾ ਹੁੰਦੇ ਆਲੂ ਛੱਡ ਦੂਜੇ ਛੱਡੇ ਰੋਜ਼ ਹੀ, ਕਿਹਦੇ ਜਾਵਾਂ ਕਿਹੜੇ ਕਬੱਡੀਆਂ ਨੇ ਬੜਾ ਜਾ ਕੇ, ਪਿਓ ਤੇਰਾ ਕਹਿੰਦਾ ਮੀਟ ਧਰ ਲਾ, ਤੂੰ ਕਹਿਣਾ ਮੈਂ ਦਾਲ ਨਹੀਂ ਖਾਣੀ, ਨਾ ਧਰਾਂ ਕਿਹੜੀ ਖਾ, ਮੈਂ ਕਿਹੜੀ ਲਿੱਗ ਵੱਢ ਕੇ ਜਿਹੜੀ ਤੁਹਾਨੂੰ ਖਿਲਾ ਦੇਵਾਂ, ਸ਼ਰਮ ਨਹੀਂ ਭੋਰਾ ਮੰਨਦੇ ਹੈਗੇ, ਚਟਨੀ ਕੁੱਟ ਲਓ, ਪੁਦੀਨਾ ਖੜਾ ਖਾਲੋ ਜਾ ਕੇ, ਸਾਰੇ ਨਾਲ ਤਾਂ ਗੱਲ ਕਰਨ ਦਾ ਹੀ ਫਾਇਦਾ, ਹਜੇ ਕਹਿੰਦੇ ਨੇ ਸਿਹਤ ਨਹੀਂ ਬਣਦੀ, ਸਿਹਤ ਵਾਲੀ ਸਲਾਹ ਬਣਨੀ ਆ, ਆਲੂ ਸਿਹਤਾਂ ਬਣਾਉਣਗੇ, ਇੱਕ ਤਾਂ ਉੱਧਰ ਡਾਇਟ ਪਲਾਨ ਲਿਖ ਤਾ ਉਹਨੇ, ਚਾਰ ਪਤਾ ਨਹੀਂ ਕੀ ਚਿਕਨ ਪ੍ਰੈਸਟ ਖਾਇਆ ਕਰ, ਆਹ ਖਾਇਆ ਕਰ, ਆਹ ਖਾਇਆ ਕਰ, ਸਾਲੇ ਆਲੂ ਰੋਜ਼ ਹੀ ਆਲੂ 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 ਖਾ ਕੇ ਬਣ ਗਿਆ, ਝੁਲਸੇ ਨੂੰ ਦੰਦੀਆਂ ਬਣ ਬਣ ਧਰ ਦਿੰਦੇ ਹੋ, ਕੀੜਾ ਨਾਸ ਕਰਦੇ ਹੋ, ਤੁਹਾਨੂੰ ਸ਼ਰਮ ਹੈਗੀ ਕਿ ਨਹੀਂ, ਮੁੱਲਦੇ ਨੇ ਇਹ, ਸੁੱਕਿਆ ਪਿਆ ਮੈਂ ਕੀ ਖਾਵਾਂ, ਪਿਆ ਸੁੱਕਿਆ, ਹਾਂ 125 ਨੂੰ ਪਾਈਆ ਦਿੰਦੇ ਨੇ, ਮਹਿੰਗਾਈ ਦੇਖ ਲਓ ਕਿੰਨੀ ਆ, ਹਰ ਇੱਕ ਚੀਜ਼ ਦੇ ਦੰਦੀ ਬਣਦੇ ਤੁਰ ਦਿੰਦਾ, ਕੋਈ ਸਸਤੀ ਚੀਜ਼ ਵੀ ਹੈਗੀ ਕਰੇ ਆਪਣੇ ਤੇ ਸਾਰੀ ਨਾਲੀ 100 ਤੋਂ ਮਹਿੰਗੀਆਂ ਹੀ ਨੇ, ਉਹ 150 ਦੇ ਕਿਲੋ ਆ 125 ਦੇ ਕਿਲੋ, ਨਾ ਮੈਂ ਹੁਣ ਮੰਡਾਣਾ ਉਹ ਚ ਮੰਡੀ ਚ ਲੱਗਦੀ ਆ ਜਾ ਕੇ ਸਬਜ਼ੀ ਮੰਡੀ ਚ, ਫਿਰ ਜਿਹੜੀ ਚੀਜ਼ ਖਾਣ ਲੱਗਦਾ 500 ਦੀ ਕਿਲੋ ਆ, 200 ਦੀ ਕਿਲੋ, 300 ਦੀ ਕਿਲੋ, 400 ਦੀ ਕਿਲੋ, ਨਹੀਂ ਨਹੀਂ ਸਬਜ਼ੀ ਮੰਡੀ ਕੱਲ ਚ ਲੱਗਦੀਆਂ, ਹੁਣ ਮੈਂ ਉੱਥੋਂ ਲੈ ਲਿਆ ਕਰੂੰ ਤੁਹਾਨੂੰ ਸਬਜ਼ੀਆਂ, ਰੁੜ ਜਾਣਿਆ ਨੇ ਖਾਣ ਵੇਲੇ ਇੰਨੇ ਨਖਰੇ ਕਰ ਦਿੰਦੇ ਨੇ, ਦੂਜੇ ਦੀ ਵੀ ਰੋਟੀ ਹਰਾਮ ਕਰ ਦਿੰਦੇ ਨੇ ਖਾਣੀ, ਇਹੋ ਜਿਹੇ ਨੇ, ਮੈਂ ਤਾਂ ਝੁਲਸਦੀ ਹਾਂ।